सत श्री अकाल FMI न्यूज़ वालों, मैं निधि भारती थोड़े सारे का स्वागत करती हाँ। असी कैनेडा के चैनल वाई तो यूके के संगत टीवी दे भी साढ़े सारे दर्शकों का स्वागत करते हैं। वीडियो शुरुआत करांगे सुर्खियां दे नाल। 40 मुक्तियां दी याद विच श्री मुक्तसर साहिब च माघी मेले दौरान चले सियासी तीर, अकाली दल कांग्रेस अते आम आदमी पार्टी ने एक दूजे ते जम के साधे निशाने। माघी मेले की कॉन्फ्रेंस दौरान प्रकाश सिंह बादल ने लोगों को तीजी वार जिताने की की अपील। कैप्टन ने कहा अकाली भाजपा सरकार नू सत्ता तो बाहर देखना चाहते हैं लोग। केजरीवाल का सद्दा पंजाब नू नशे माफिया ते किसान खुदकुशियां तो मुक्त करवाने लई बनाउण आप दी सरकार। अमृतसर पठानकोट नैशनल हाईवे दे बटाला दे पिंड नेड़े संघनी धुंध दे कारण होया हादसा। खड़े ट्रक नाल टकराई कार, दो दी मौत, चार लोग गंभीर जख्मी। 15 जनवरी नूं होण वाली भारत पाकिस्तान दे विदेश सकत्तरां दी बैठक टली। भारतीय विदेश मंत्रालय दा बयान, पठानकोट हमले बारे पाकिस्तान वल्लों कीती कारवाई दी तारीफ कीती। इंडोनेशिया दी राजधानी जकार्ता च होए सीरियल बंब धमाकियां च 7 लोगों की मौत, 4 अतवादी भी मारे गए। पुलिस दा दावा हमले दे पिछे IS दा हत्थ। 40 मुक्तियां दी याद विच श्री मुक्तसर साहिब च माघी मेले दौरान हर साल वांग इस साल भी सियासी कॉन्फ्रेंसां होईयां। 2017 दीयां चोणां नूं मुख रखदे होए हर पार्टी ने अपने आप नूं बेहतर दसदे होए लोकां दे चोण दौरान साथ देण दी अपील कीती। माघी मेले दे मौके ते श्री मुक्तसर साहिब विच पंजाब दीयां सारीयां ही सियासी पार्टियां ने कॉन्फ्रेंसां कीतियां। श्रोमणी अकाली दल, कांग्रेस अते आम आदमी पार्टी दे आगुआं ने एक दूजे ते जम के शब्दी वार कीते। श्रोमणी अकाली दल ने विकास कारजा दा हवाला दिंदिआं 2017 विच तीजी वार सरकार बनाउण दी अपील कीती। आपां कोई छोटी चीज भी खरीदे, मझ भी खरीदे आ, तां पता करदे आ उहदी मां ने की दुध कीता, उहदी दादी ने की दुध दित्ता, टेस्ट करदे आ। लेकिन इह लोक जिहड़े हन ਇਹ ਦੂਜੀਆਂ ਪਾਰਟੀਆਂ ਦੇ ਭਗੌੜੇ ਇਕੱਠੇ ਕਰਕੇ, ਜਿਹੜੇ ਕਿਸੇ ਤਰ੍ਹਾਂ ਅਸੀਂ ਉਹਨਾਂ ਦਾ ਲਾਲਚ ਪੂਰਾ ਨਹੀਂ ਕਰ ਸਕੇ ਜਾਂ ਕਾਂਗਰਸ ਨਹੀਂ ਪੂਰਾ ਕਰ ਸਕੀ, ਉਹਨਾਂ ਨੂੰ ਝੂਠੇ ਲਾਰੇ ਲਾ ਕੇ ਆਪਣੇ ਨਾਲ ਲਾਈ ਜਾਂਦੇ। ਕੋਈ ਇਹਨਾਂ ਦਾ ਇਹੋ ਜਿਹਾ ਲੀਡਰ ਨਹੀਂ ਜਿਹੜਾ ਕੋ ਹੋਵੇ, ਇਹਨਾਂ ਦਾ ਪ੍ਰਧਾਨ ਜਿਹੜਾ ਕੀ ਨਾਮ ਤਾਂ ਭੁੱਲ ਗਏ, ਨਹੀਂ ਅੱਜ ਪੰਜਾਬ ਵਾਲਾ ਛੋਟੇਪੁਰ, ਉਹ ਸ਼੍ਰੋਮਣੀ ਅਕਾਲੀ ਦਲ ਦੀ ਵਜ਼ਾਰਤ ਮਿਨਿਸਟਰ ਸੀ। ਫਿਰ ਉਹਨਾਂ ਨੂੰ ਅਸੀਂ ਟਿਕਟ ਨਹੀਂ ਦਿੱਤੀ, ਆਧਾਰ ਖੜਾ ਹੁੰਦਾ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਨੇ ਉਹਨੂੰ ਹਰਾਇਆ, ਕਿਉਂਕਿ ਇੱਥੇ ਜਗ੍ਹਾ ਨਹੀਂ ਮਿਲੀ, ਭੱਜ ਕੇ ਉੱਧਰ ਜਾਂਦੇ। ਆਹ ਇੱਕ ਬੀਬੀ ਜਗੀਰ ਕੌਰ ਜੀ ਦੇ ਮੁਕਾਬਲੇ ਤੇ ਖੜਾ ਹੁੰਦਾ। ਅਕਾਲੀ ਦਲ ਦੇ ਨਿਸ਼ਾਨੇ ਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੋਵੇਂ ਸਨ। ਮੁੱਖ ਮੰਤਰੀ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਲੋਕਾਂ ਨੂੰ ਗੁੰਮਰਾਹ ਕਰ ਰਹੀ ਏ। ਕੇਜਰੀਵਾਲ ਨੂੰ ਨਾ ਪੰਜਾਬ ਬਾਰੇ ਪਤਾ ਏ ਤੇ ਨਾ ਪੰਜਾਬ ਦੇ ਸੱਭਿਆਚਾਰ ਬਾਰੇ। ਇਸ ਮੌਕੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਵਿਚ ਟੋਪੀ ਵਾਲਿਆਂ ਦਾ ਕੁਝ ਨਹੀਂ ਬਣੇਗਾ ਤੇ ਸੂਬੇ 'ਚ ਹਮੇਸ਼ਾ ਕੇਸਰੀ ਨਿਸ਼ਾਨ ਝੂਲਦੇ ਰਹਿਣਗੇ। ਕਾਂਗਰਸ ਤੇ ਨਿਸ਼ਾਨਾ ਸਾਧਦੇ ਉਨ੍ਹਾਂ ਕਿਹਾ ਕਿ ਕੈਪਟਨ ਹਾਰਿਆ ਹੋਇਆ ਕਪਤਾਨ ਏ ਅਤੇ ਹਾਰਿਆ ਹੋਇਆ ਇਸ ਵਾਰ ਵੀ ਕਾਂਗਰਸ ਨੂੰ ਜਿੱਤ ਨਹੀਂ ਦਿਵਾ ਸਕਦਾ। ਆਈ ਕੇਜਰੀਵਾਲ ਨੇ ਸਾਰੇ ਅਖਬਾਰਾਂ ਵਿਚ, ਟੀਵੀ 'ਚ ਕਿਹਾ ਕਿ ਸਾਡਾ MLA ਕੋਈ ਜਿੱਤਿਆ, ਕੋਈ ਸਰਕਾਰੀ ਅਹੁਦਾ ਨਹੀਂ ਲਊਗਾ। ਇਹਨਾਂ ਦੇ 66 MLA ਜਿੱਤੇ, 66 ਤੇ 66 ਨੂੰ ਚੇਅਰਮੈਨ ਤੇ ਚੀਫ ਪਾਰਲੀਮੈਂਟਰੀ ਸੈਕਟਰੀ ਬਣਾ ਦਿੱਤਾ। ਇੱਥੇ ਆ ਕੇ ਇਹਨਾਂ ਨੇ ਪ੍ਰਚਾਰ ਕੀਤਾ ਕਿ ਸਾਡੇ ਦਿੱਲੀ 'ਚ ਕਿਸਾਨਾਂ ਨੂੰ ਅਸੀਂ 20,000 ਰੁਪਏ ਕਿੱਲਾ ਮੁਆਵਜ਼ਾ ਦਿੱਤਾ। ਅਸੀਂ ਠੱਗੀ ਕੀ ਹੈ, ਕੱਲੇ 270 ਕਿਸਾਨ ਹੈ ਦਿੱਲੀ 'ਚ, 217 ਨੂੰ ਐਂ ਡਰਾਮਾ ਕਰਕੇ ਤੇ ਅਖਬਾਰਾਂ 'ਚ ਇੱਥੇ ਜਿਹੜੇ ਇਹਦੇ ਚੇਲੇ ਚਪਟੇ, ਇੱਥੇ ਇੱਕ ਹੈਗਾ ਸ਼ਰਾਬੀ ਜਾ ਤੁਰਿਆ ਫਿਰਦਾ ਹੁੰਦਾ, ਕੀ ਨਾਂ ਉਹਦਾ, ਮਾਨ ਜਾ। ਕਾਂਗਰਸ ਪਾਰਟੀ ਦੀ ਸਿਆਸੀ ਰੈਲੀ 'ਚ ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਲੋਕ ਹੁਣ ਅਕਾਲੀ ਭਾਜਪਾ ਸਰਕਾਰ ਨੂੰ ਸੱਤਾ ਤੋਂ ਬਾਹਰ ਵੇਖਣਾ ਚਾਹੁੰਦੇ ਹਨ। ਆਮ ਆਦਮੀ ਪਾਰਟੀ ਦੇ ਤਰਫ ਇਸ਼ਾਰਾ ਕਰਦੇ ਉਹਨਾਂ ਕਿਹਾ ਕਿ ਪੰਜਾਬ ਪਹਿਲਾਂ ਹੀ ਬਹੁਤ ਪਿੱਛੇ ਜਾ ਚੁੱਕਿਆ ਹੈ ਤੇ ਇਸ ਲਈ ਪੰਜਾਬ ਕੋਲ ਚੋਣ ਤਜਰਬੇ ਕਰਨ ਦਾ ਸਮਾਂ ਨਹੀਂ ਹੈ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਹਰਿਆਣੇ ਤੋਂ ਹਨ ਤੇ ਉਹ ਪੰਜਾਬ ਦੇ ਮਸਲੇ ਹੱਲ ਨਹੀਂ ਕਰ ਸਕਦੇ। ਨਾਲ ਹੀ ਕੈਪਟਨ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਪੰਜਾਬ ਦੀ ਤਰੱਕੀ ਲਈ ਅਗਲੀ ਸਰਕਾਰ ਕਾਂਗਰਸ ਦੀ ਬਣਾਉਣ। ਅਰਵਿੰਦ ਕੇਜਰੀਵਾਲ ਕਭੀ ਇਲੈਕਸ਼ਨ ਨਹੀਂ ਲੜੇਗਾ, ਕੋਈ ਅਹੁਦਾ ਨਹੀਂ ਲਏਗਾ, ਬੈਠੇ ਮੁੱਖ ਮੰਤਰੀ ਪੰਜਾਬ ਪਰ ਦਿੱਲੀ ਦਾ ਬੈਠਾ, ਝੂਠ। ਜੇ
केजरीवाल आके चीफ मिनिस्टर बनूंगा जरा मेहरबानी करते सारे पंजाब से तू रहना हिसाब इतने कहने बंदे संजय सिंह जरा इतने मुखी बनाया वह उत्तर प्रदेश का यूपी का और एक दुर्गेश पाठक वह अलाहाबाद का यूपी का सारे बारे लोग साढ़े पंजाब को सहारा चाहते हैं साढ़े पंजाब से नहीं कोई पटेल जिला मिला एक मिले तेन जो करता है कि चुटकले सुना वह सा चीफ मिनिस्टर बनाऊगा असैम्बली चलाऊगा पंजाब के किसानी मर रही है किसान के बीच इंडस्ट्री खत्म हो गई कानून बनाने पैणगे नीतियां बनाया पैणगियां और वह बना सकेंगे जिन्हों का दिल पंजाब के जो जमे पंजाब मिलेंगे भी पंजाब के जल उन्हों की उम्र पूरी हो रही है इतनी साढ़े इस साथी के मीटिंग उधर लोगों के भारी इकट्ठ नूं संबोधन करदिया दिल्ली के मुख्यमंत्री अरविंद केजरीवाल ने कहा कि पंजाब नूं नशे माफिया ते किसान खुदकुशियां तो मुक्त कराना है। केजरीवाल ने कहा कि बादल परिवार ते सरकार ने 10 सालां विच पंजाब नूं लुटिया ते बर्बाद किया है अते पंजाब दे हर घर विच नशा पैदा किया है। उन्हां कहा कि आप दी सरकार आण ते इस सब दा हिसाब लिया जाएगा। कांग्रेस से भी निशाना साधे उन्हां कहा कि कैप्टन ते बादलां दी आपस विच सांझे अते दोवें मिल के वारो वारी राज करदे हन। दिल्ली के लोग भी बीजेपी और कांग्रेस से पूरी तरह से त्रस्त थे। दिल्ली के लोगों ने करके दिखा दिया कि हो तो सकता है। 70 में से 67 सीट आई थी दिल्ली के लोगों की, दिल्ली के आम आदमी की 70 में से 67 सीट। आज तक कभी भारत के इतिहास में इतनी सीट नहीं आई। कैसे हुआ? क्योंकि दिल्ली के सारे लोग इकट्ठे हो गए। और आज मैं ये ऐलान करना चाहता हूं कि पठानकोट में जो हमारे दो सिपाही पंजाब के शहीद हुए, अगले साल जब आप लोगों की सरकार बनेगी तो उन दोनों के परिवारों को भी सबसे पहले 1 करोड़ रुपए की मुआवजा राशि पंजाब सरकार की तरफ से दी जाएगी। अरविंद केजरीवाल ने दावा किया कि अगर आज पंजाब में चुनाव हो जाए तो आप 100 सीटा जीत जाए। नाल ही केजरीवाल ने लोगों को अपील की कि वह पंजाब के भ्रष्टाचार शासन को खत्म करने में आम आदमी पार्टी का साथ दें। ब्यूरो रिपोर्ट, फ्री मीडिया। 40 मुक्तियां की शहादत नूं याद करते हुए जलंधर विच भी माघी मेले दौरान लोगों ने श्रद्धा नाल 6वीं पातशाही गुरद्वारा साहिब विच मत्था टेकिया। इस मौके अपने संबोधन विच गुरद्वारा साहिब दे प्रधान ने कहा कि नौजवानों नूं शहीदां दी शहादत तो प्रेरणा लैण दी लोड़ है। इस दौरान पहुंचे श्रद्धालुओं ने गुरबाणी कीर्तन का सवरण किया। माघी का दिहाड़ा बड़े श्रद्धा के चाव नाल मनाया जा रहा। अज के दिहाड़े ते 40 मुक्तियां दा शहीदी दा दिहाड़ा मनाउणा इत्थे सिख संगत वास्ते बड़ी माण दी गल आ। मैं अज दे इस शुभ दिहाड़े ते समूह पंजाबियों नूं अते इस इलाके दे सारे ही प्रबंधकां नूं लख लख वधाई दिंदा। अज माघी दे मुकसर साहब दे शहीदां दी याद विच जो हर साल सालाना जोड़ मेला हुंदा, अज भी वह जोड़ मेला होया जिस विच सिंह साहब जी ज्ञानी जगतार सिंह जी हैड ग्रंथी श्री दरबार साहब और भाई साहब भाई करनैल सिंह जी हजूरी रागी दरबार साहब और होर विद्वाना ने आपो अपने विचार रखे ने। मकर संक्रांति का पावन त्यौहार पूरी श्रद्धा और सत्कार नाल मनाया गया। अमृतसर सचखंड श्री हरिमंदर साहब विखे भी विशेष धार्मिक दीवान सजाए गए और वड्डी गिनती च देश विदेश तो आए श्रद्धालुओं ने गुरु घर मत्था टेक गुरु का आशीर्वाद लिया। गायक गुरदास मान भी गुरु घर मत्था टेकन पहुंचे। ਅੱਜ ਮਾਘੀ ਦਾ ਦਿਹਾੜਾ ਹੈ, ਅਸੀਂ ਦਰਸ਼ਨ ਕਰਨ ਆਏ ਹਾਂ, ਸਾਨੂੰ ਬਹੁਤ ਵਧੀਆ ਲੱਗਾ। ਮਾਘੀ ਦੇ ਦਿਹਾੜੇ 'ਤੇ ਅਸੀਂ ਮੁੱਖ ਰੱਖਦੇ ਘੁਮਾਣ ਸਾਹਿਬ ਤੋਂ ਆਏ ਹਾਂ ਜੀ, ਇਸ ਕਰਕੇ ਨਾਲੇ ਦਰਸ਼ਨ ਮਿਲਿਆ ਨਾਲੇ ਮਨ ਨੂੰ ਸ਼ਾਂਤੀ ਹੈ
ਨਾਲੇ ਸੰਗਤ ਭਰਮਾ ਕੰਮ ਵੀ ਨਾਲੇ ਦਰਬਾਰ ਸਾਹਿਬ ਚੱਲ ਕੇ ਮੱਥਾ ਟੇਕੀ ਜਾਂਦੇ। ਅਸੀਂ ਮੁਕਤਸਰ ਨਹੀਂ ਜਾ ਸਕੇ, ਅਸੀਂ ਉੱਥੋਂ ਦੇ ਹਾਜ਼ਰੀ ਮਹਾਰਾਜ ਦੇ ਘਰ ਇੱਥੇ ਗੁਰੂ ਰਾਮਦਾਸ ਦੇ ਘਰ ਬੱਚੇ ਲੈ ਕੇ ਹਾਜ਼ਰੀ ਭਰਨ ਆਏ ਹਾਂ। ਮਹਾਰਾਜ ਸਾਡੀ ਹਾਜ਼ਰੀ ਪ੍ਰਵਾਨ ਕਰਨ। ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਬੈਠੇ ਇੱਕ ਸੇਵਾਦਾਰ ਨੂੰ ਅਚਾਨਕ ਇੱਕ ਗੋਲੀ ਆ ਲੱਗੀ। ਹਾਲਾਂਕਿ ਇਸ ਗੋਲੀ ਨਾਲ ਸੇਵਾਦਾਰ ਗੁਰਪ੍ਰੀਤ ਸਿੰਘ ਨੂੰ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰ ਗੋਲੀ ਬਿਲਕੁਲ ਉਸਦੀ ਛਾਤੀ ਨੂੰ ਛੂਹ ਕੇ ਨਿਕਲੀ, ਜਿਸ ਨਾਲ ਹਲਕੀ ਖਰੋਂਚ ਆਈ ਹੈ। ਇਹ ਗੋਲੀ ਆਖਿਰ ਕਿਸ ਨੇ ਚਲਾਈ ਤੇ ਕਿੱਥੋਂ ਆ ਕੇ ਗੁਰਪ੍ਰੀਤ ਨੂੰ ਲੱਗੀ, ਇਸ ਬਾਰੇ ਪੁਲਿਸ ਜਾਂਚ ਕਰ ਰਹੀ ਹੈ। ਇਹ ਹੈ ਜੀ ਕਿ ਇੱਕ ਸੇਵਾਦਾਰਾ ਟਾਸਕ ਫੋਰਸ ਦਾ ਗੁਰਮੀਤ ਸਿੰਘ, ਉਹ ਦੁਖਪਨੀ ਦੇਵੀ ਦੇ ਨੇੜੇ ਡਿਊਟੀ ਕਰਦਾ ਸੀ, ਆ ਰਿਹਾ ਸੀ, ਤਾਂ ਉਹਨੂੰ ਲੱਗਿਆ ਕੁਛ ਇੱਥੇ ਇਹਦੇ ਲੱਗਿਆ ਹੈਗਾ। ਉਹਦੇ ਨਾਲ ਦੇ ਨੇ ਦੱਸਿਆ ਕਿ ਤੇਰੇ ਇੱਥੇ ਕੁਛ ਲੱਗਾ ਲੱਗਦਾ। ਜੇ ਉਹਨੇ ਦੇਖਿਆ ਤਾਂ ਉਹਦੀ ਇੱਕ ਸਟ੍ਰੇ ਬੁਲੇਟ ਉਹਦੀ ਪੱਗ ਵਿੱਚੋਂ ਕ੍ਰੋਸ ਕਰਕੇ, ਜੈਕਟ ਤੋਂ ਕ੍ਰੋਸ ਕਰਕੇ, ਬੋਡੀ ਨੂੰ ਟੱਚ ਕਰਕੇ ਨੀਚੇ ਗਿਰ ਗਿਆ। ਉਹ ਦੇਖਿਆ ਤਾਂ ਉਹਨੇ ਜੈਕਟ ਖੋਲ ਕੇ ਦੇਖਿਆ ਉਹ ਟੱਚ ਦੀ ਥੋੜ੍ਹਾ ਜਿਹਾ ਇੱਥੇ ਨਿਸ਼ਾਨ ਲੱਗਿਆ ਹੈਗਾ, ਬੇਸ ਆ ਗਿਆ, ਉਹਦੀ ਨਾਲ ਵਟਸਐਪ 'ਤੇ ਵੀ ਚੱਲ ਰਿਹਾ। ਅਤੇ ਅਸੀਂ ਕੇਸ ਉੱਥੇ ਕਰਤਾ, ਫੋਰੈਂਸਿਕ ਸਰਚ ਲੈਬੋਰਟਰੀ ਦੇ ਸਾਡੇ ਬੰਦੇ ਆ ਰਹੇ ਆ, ਉਹਦਾ ਅਸੀਂ ਉਹਨੂੰ ਟ੍ਰਾਜੈਕਟਰੀ ਬਣਾ ਕੇ ਪ੍ਰੋਪਰ ਕਿੱਥੋਂ ਆਇਆ ਵੈਪਨ, ਉਸ ਏਰੀਏ 'ਚ ਕਿੰਨੇ ਇਹ ਲੱਗਦਾ, ਜਿਸ ਤਰ੍ਹਾਂ ਕਿ ਇਹ 115 ਬੋਰਡ ਦਾ, ਬਾਕੀ ਵੈਰੀਫਾਈ ਕਰ ਲਵਾਂਗੇ ਫੋਰੈਂਸਿਕ ਨੂੰ, ਤਾਂ ਉੱਥੇ ਇਹ ਡੈਫੀਨੇਟਲੀ ਆਈਡੈਂਟੀਫਾਈ ਹੋ ਕੇ ਬੰਦਾ ਉੱਥੇ ਕਰ ਦਿੰਦਾ। ਪਠਾਨਕੋਟ ਅੱਤਵਾਦੀ ਹਮਲੇ ਨੂੰ ਲੈ ਕੇ ਸ਼ੱਕ ਦੇ ਘੇਰੇ 'ਚ ਆਏ ਪੰਜਾਬ ਪੁਲਿਸ ਦੇ SP ਸਲਵਿੰਦਰ ਸਿੰਘ ਤੋਂ NIA ਨੇ ਅੱਜ ਚੌਥੇ ਦਿਨ ਪੁੱਛਗਿੱਛ ਕੀਤੀ। NIA ਅਧਿਕਾਰੀਆਂ ਨੇ SP ਸਲਵਿੰਦਰ ਤੋਂ ਅੱਤਵਾਦੀਆਂ ਵੱਲੋਂ ਗੱਡੀ ਖੋਹਣ ਵੇਲੇ ਨਾਲ ਮੌਜੂਦ ਉਸਦੇ ਕੁੱਕ ਮਦਨ ਗੋਪਾਲ ਅਤੇ ਪੰਜ ਪੀਰ ਦਰਗਾਹ ਦੇ ਸੇਵਾਦਾਰ ਤੋਂ ਵੀ ਪੁੱਛਗਿੱਛ ਕੀਤੀ ਹੈ। ਸਲਵਿੰਦਰ ਨੇ ਆਪਣੇ ਪਹਿਲੇ ਬਿਆਨ 'ਚ ਕਿਹਾ ਸੀ ਕਿ ਪਠਾਨਕੋਟ ਹਮਲੇ 'ਚ ਸ਼ਾਮਲ ਅੱਤਵਾਦੀਆਂ ਵੱਲੋਂ ਅਗਵਾ ਕੀਤੇ ਜਾਣ ਤੋਂ ਪਹਿਲਾਂ ਉਹ ਦਰਗਾਹ ਗਏ। ਸੂਤਰਾਂ ਮੁਤਾਬਕ ਤਿੰਨਾਂ ਨੂੰ ਇੱਕ ਦੂਜੇ ਦੇ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾ ਸਕਦੀ ਹੈ। ਪਠਾਨਕੋਟ ਏਅਰਬੇਸ 'ਤੇ ਹੋਏ ਅੱਤਵਾਦੀ ਹਮਲੇ 'ਚ ਮਾਰੇ ਗਏ 6 ਅੱਤਵਾਦੀਆਂ ਦਾ ਪੋਸਟਮਾਰਟਮ ਪਠਾਨਕੋਟ ਦੇ ਸਰਕਾਰੀ ਹਸਪਤਾਲ 'ਚ ਕਰਵਾਇਆ ਗਿਆ, ਜਿਨ੍ਹਾਂ ਦੀ ਪੋਸਟਮਾਰਟਮ ਰਿਪੋਰਟ ਆ ਗਈ ਹੈ। ਇਸ 'ਚ ਸਾਰੇ ਅੱਤਵਾਦੀਆਂ ਦੀ ਮੌਤ ਗੋਲੀ ਲੱਗਣ ਕਾਰਨ ਹੋਈ ਹੈ। ਇਸ ਦਾ ਖੁਲਾਸਾ ਡਾਕਟਰਾਂ ਵੱਲੋਂ ਪੋਸਟਮਾਰਟਮ ਰਿਪੋਰਟ ਆਉਣ 'ਤੇ ਕੀਤਾ ਗਿਆ। ਪੋਸਟਮਾਰਟਮ ਰਿਪੋਰਟ ਆਉਂਦੇ ਹੀ NIA ਦੀ ਟੀਮ ਨੇ ਸਾਰੇ ਮਾਮਲੇ ਦੀ ਜਾਣਕਾਰੀ ਹਾਸਲ ਕਰਨ ਲਈ ਸਰਕਾਰੀ ਹਸਪਤਾਲ ਪਠਾਨਕੋਟ 'ਚ, ਜਿੱਥੇ ਉਹਨਾਂ SMO ਪਠਾਨਕੋਟ ਤੋਂ ਸਾਰੀ ਜਾਣਕਾਰੀ ਹਾਸਲ ਕੀਤੀ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ 'ਤੇ ਬਟਾਲਾ ਦੇ ਪਿੰਡ ਉਦੋਵਾਲ ਦੇ ਨੇੜੇ ਇੱਕ ਖੜ੍ਹੇ ਟਰੱਕ 'ਚ ਸੰਘਣੀ ਧੁੰਦ ਦੇ ਕਾਰਨ ਪਿੱਛੋਂ ਤੋਂ ਕਾਰ ਟਕਰਾਉਣ ਨਾਲ ਹੋਏ ਹਾਦਸੇ 'ਚ ਕਾਰ 'ਚ ਸਵਾਰ 6 'ਚੋਂ 2 ਲੋਕਾਂ ਦੀ ਮੌਤ ਹੋ ਗਈ ਹੈ ਅਤੇ 4 ਲੋਕ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ। ਸਵੇਰ ਦੇ ਸਮੇਂ ਸੰਘਣੀ ਧੁੰਦ ਦੇ ਕਾਰਨ ਸੜਕ 'ਤੇ ਖੜ੍ਹੇ ਟਰੱਕ ਦੇ ਪਿੱਛੋਂ ਤੋਂ ਕਾਰ ਦੇ ਟਕਰਾਉਣ ਨਾਲ ਹੋਇਆ ਸੀ ਇਹ ਹਾਦਸਾ। ਇਹ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਕਾਰ ਪੂਰੀ ਤਰ੍ਹਾਂ ਤਬਾਹ ਹੋ ਗਈ ਹੈ। ਕਾਰ 'ਚ ਸਵਾਰ 6 ਲੋਕਾਂ 'ਚੋਂ 2 ਦੀ ਮੌਕੇ 'ਤੇ ਹੀ ਮੌਤ ਹੋ ਗਈ। ਮਰਨ ਵਾਲੇ ਦੋਵੇਂ ਪਤੀ ਪਤਨੀ ਦੱਸੇ ਜਾ ਰਹੇ ਨੇ। 4 ਗੰਭੀਰ ਜ਼ਖਮੀਆਂ 'ਚ 3 ਆਦਮੀ ਅਤੇ 1 ਔਰਤ ਹੈ। ਜ਼ਖਮੀਆਂ ਨੂੰ ਸਿਵਲ ਹਸਪਤਾਲ 'ਚ ਦਾਖਲ ਕਰਵਾ ਦਿੱਤਾ ਗਿਆ। ਲਾਸ਼ਾਂ ਨੂੰ ਪੋਸਟਮਾਰਟਮ ਲਈ ਗੁਰਦਾਸਪੁਰ ਸਿਵਲ ਹਸਪਤਾਲ ਭੇਜ ਦਿੱਤਾ ਗਿਆ। ਸਰ 4 ਵਜੇ ਦੇ ਕਰੀਬ ਐਕਸੀਡੈਂਟ ਹੋਇਆ ਹੈ, ਆਪਣਾ ਗੱਡੀ ਲੱਗੀ, ਇਹਦਾ ਟਾਇਰ ਫਟਿਆ ਸੀ, ਟਾਇਰ ਫਟਿਆ ਕਾਰਨ ਅਤੇ ਧੁੰਦ ਬਹੁਤ ਜ਼ਿਆਦਾ ਪਈ ਸੀ, ਉਹਦੇ ਕਾਰਨ ਪਿੱਛੇ ਗੱਡੀ ਵੱਜੀ ਹੈ ਟੱਕਰ। 2 ਜਣੇ ਇਹਦੇ ਵਿੱਚ ਮਰ ਚੁੱਕੇ ਨੇ ਅਤੇ 4 ਜਣੇ ਜਿਹੜੇ ਆ ਉਹ ਜ਼ਖਮੀ ਹੋਸਪਿਟਲ ਗੁਰਦਾਸਪੁਰ ਪਹੁੰਚਾਏ ਗਏ ਨੇ। ਸਿਵਲ ਹਸਪਤਾਲ ਦਾ ਟਾਇਰ ਪੈਂਚਰ ਹੋ ਗਿਆ ਗੱਡੀ ਦਾ, 4 ਕੁ ਵਜੇ ਐਕਸੀਡੈਂਟ ਹੋਇਆ ਵਾ, 4:15 ਹੀ ਆ ਗਏ ਹਾਂ। ਉਹ ਡੈੱਡ ਬੋਡੀ ਜਣੇ ਕੱਢ ਕੇ ਹੋਸਪਿਟਲ ਭੇਜ ਦਿੱਤੀਆਂ ਨੇ, ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਚੋਂ ਲੁਧਿਆਣਾ ਦੇ ਪ੍ਰਾਈਵੇਟ ਹਸਪਤਾਲ 'ਚ ਹੁਣ ਤੱਕ ਸਵਾਈਨ ਫਲੂ ਦੇ 56 ਸ਼ੱਕੀ ਮਰੀਜ਼ ਦਾਖਲ ਹੋਏ ਨੇ, ਜਿਨ੍ਹਾਂ ਦੇ ਸੈਂਪਲ ਜਾਂਚ ਲਈ ਭੇਜੇ ਗਏ। ਉਹਨਾਂ 'ਚੋਂ 5 ਮਰੀਜ਼ਾਂ 'ਚ ਇਸ ਬਿਮਾਰੀ ਦੀ ਪੁਸ਼ਟੀ ਹੋਈ ਹੈ ਅਤੇ ਇਹਨਾਂ 'ਚੋਂ 4 ਜਾਣਿਆਂ ਦੀ ਮੌਤ ਹੋ ਚੁੱਕੀ ਹੈ। ਡਾਕਟਰ ਛਤਵਾਲ ਨੇ ਦੱਸਿਆ ਕਿ ਜ਼ਿਲ੍ਹੇ ਦੇ ਪ੍ਰਾਈਵੇਟ ਹਸਪਤਾਲਾਂ 'ਚ ਸਵਾਈਨ ਫਲੂ ਦੇ ਮਰੀਜ਼ਾਂ ਲਈ ਵੱਖਰੇ ਵਾਰਡ ਬਣਾਏ ਗਏ ਨੇ ਅਤੇ ਉਹਨਾਂ ਦੇ ਇਲਾਜ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ। ਸਵਾਈਨ ਫਲੂ ਕੇ ਸ਼ੱਕੀ ਮਰੀਜ਼ ਇਸ ਵਕਤ ਮੇਨਲੀ CMC ਔਰ DMC ਮੇਂ ਦਾਖਲ ਹੈ। 15 ਕੇ ਕਰੀਬ ਮਰੀਜ਼ ਦੋਨੋਂ ਹਸਪਤਾਲੋਂ ਮੇਂ ਦਾਖਲ ਹੈ, ਪਰ ਉਨਮੇਂ ਸੇ ਆਜ ਕੀ ਡੇਟ ਮੇਂ ਅਗਰ ਆਪ ਪੁੱਛੇਂਗੇ ਤੋ ਪੋਜ਼ਿਟਿਵ ਮਰੀਜ਼ ਸਿਰਫ 1 ਹੈ CMC ਮੇਂ ਜੋ ਅਭੀ ਦਾਖਲ ਹੈ, ਔਰ ਅਬ ਤੱਕ 4 ਪੋਜ਼ਿਟਿਵ ਕੇਸਿਸ ਕੀ ਮੌਤ ਕਨਫਰਮ ਕੀ ਗਈ ਹੈ। ਸਿੱਖ ਧਰਮ ਦੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਗੁਰਦਾਸਪੁਰ ਦੇ ਬਟਾਲਾ 'ਚ ਨਗਰ ਕੀਰਤਨ ਕੱਢਿਆ ਗਿਆ, ਜਿਸ ਵਿੱਚ ਸ਼ਰਧਾਲੂਆਂ ਨੇ ਬੜੇ ਉਤਸ਼ਾਹ ਨਾਲ ਹਿੱਸਾ ਲਿਆ। ਗੁਰਦੁਆਰਾ ਕੰਧ ਸਾਹਿਬ ਤੋਂ ਇੱਥੇ ਨਗਰ ਕੀਰਤਨ ਕੱਢਿਆ ਗਿਆ।
ਅਤੇ ਕਈ ਥਾਵਾਂ ਤੇ ਹੁੰਦੇ ਹੋਏ ਵਾਪਸ ਕੰਨ ਸਾਹਿਬ ਸਮਾਪਤ ਹੋਇਆ। ਥਾਂ ਥਾਂ ਤੇ ਨਗਰ ਕੀਰਤਨ ਦਾ ਸ਼ਰਧਾਲੂਆਂ ਵੱਲੋਂ ਸਵਾਗਤ ਕੀਤਾ ਗਿਆ। ਅੱਜ ਗੁਰਦੁਆਰਾ ਸ੍ਰੀ ਕੰਨ ਸਾਹਿਬ ਬਟਾਲਾ ਤੋਂ ਦਸਵੇਂ ਪਿਤਾ ਸਰਬੰਸ ਦਾਨੀ ਅੰਮ੍ਰਿਤ ਦੇ ਦਾਤੇ ਕਲਗੀਆਂ ਵਾਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਨੂੰ ਮੱਦੇਨਜ਼ਰ ਇੱਕ ਮਹਾਨ ਨਗਰ ਕੀਰਤਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਛਤਰ ਛਾਇਆ ਪੰਜ ਪਿਆਰੇ ਪੰਜ ਨਿਸ਼ਾਨ ਜੀ ਸਾਹਿਬ ਦੀ ਅਗਵਾਈ ਵਿੱਚ ਗੁਰਦੁਆਰਾ ਕੰਨ ਸਾਹਿਬ ਤੋਂ ਰਵਾਨਾ ਹੋ ਚੁੱਕਿਆ ਔਰ ਸੰਗਤਾਂ 'ਚ ਬਹੁਤ ਭਾਰੀ ਉਤਸ਼ਾਹ ਪਿਆਰ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਣ ਲਈ ਹੈ। ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਪਰਿਵਾਰਾਂ ਸਮੇਤ ਅੱਜ ਦੇ ਇਸ ਮਹਾਨ ਪਵਿੱਤਰ ਪੁਰਬ ਦੇ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਸੰਗਤਾਂ ਵੱਲੋਂ ਨਗਰ ਕੀਰਤਨ ਵਿੱਚ ਸ਼ਾਮਿਲ ਸੰਗਤਾਂ ਵਾਸਤੇ ਵੱਖ ਵੱਖ ਜਗ੍ਹਾ 'ਤੇ ਮਿੱਠੇ ਪਦਾਰਥ, ਲੰਗਰ, ਚਾਹ ਪਕੌੜੇ, ਸਵਾਗਤੀ ਗੇਟ, ਬੈਨਰ, ਜਾਲ ਲਗਾ ਕੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਭਾਰਤ ਪਾਕਿਸਤਾਨ ਦੇ ਵਿਦੇਸ਼ ਸਕੱਤਰਾਂ ਦੀ ਬੈਠਕ ਕੱਲ੍ਹ ਯਾਨੀ 15 ਜਨਵਰੀ ਨੂੰ ਨਹੀਂ ਹੋਵੇਗੀ। ਭਾਰਤੀ ਵਿਦੇਸ਼ ਮੰਤਰਾਲੇ ਨੇ ਸਾਫ਼ ਕੀਤਾ ਹੈ ਕਿ ਪਾਕਿਸਤਾਨ ਨਾਲ ਗੱਲ ਕਰਕੇ ਬੈਠਕ ਦੀ ਅਗਲੀ ਤਾਰੀਖ ਤੈਅ ਕੀਤੀ ਜਾਵੇਗੀ। ਮੰਤਰਾਲੇ ਨੇ ਪਾਕਿਸਤਾਨ ਵੱਲੋਂ ਜੈਸ਼ੇ ਮੁਹੰਮਦ ਖਿਲਾਫ਼ ਕੀਤੀ ਕਾਰਵਾਈ ਤੇ ਸੰਤੁਸ਼ਟੀ ਜਤਾਈ ਹੈ। ਮੰਤਰਾਲੇ ਨੇ ਇਹ ਵੀ ਕਿਹਾ ਕਿ ਸੰਗਠਨ ਦੇ ਮੁਖੀ ਮਸੂਦ ਅਜ਼ਹਰ ਦੀ ਗ੍ਰਿਫ਼ਤਾਰੀ ਬਾਰੇ ਕੋਈ ਜਾਣਕਾਰੀ ਨਹੀਂ ਹੈ। ਸਰਕਾਰ ਨੇ ਪਠਾਨਕੋਟ ਹਮਲੇ ਬਾਰੇ ਪਾਕਿਸਤਾਨ ਵੱਲੋਂ ਕੀਤੀ ਕਾਰਵਾਈ ਦੀ ਤਾਰੀਫ਼ ਕੀਤੀ ਹੈ। ਖ਼ਬਰਾਂ ਹਨ ਕਿ ਪਾਕਿਸਤਾਨ ਨੇ ਭਾਰਤ ਵੱਲੋਂ ਇਸ ਹਮਲੇ ਲਈ ਜ਼ਿੰਮੇਵਾਰ ਠਹਿਰਾਏ ਜਾ ਰਹੇ ਸੰਗਠਨ ਜੈਸ਼ੇ ਮੁਹੰਮਦ ਨਾਲ ਸੰਬੰਧ ਕਈ ਲੋਕਾਂ ਨੂੰ ਗ੍ਰਿਫ਼ਤਾਰ ਕੀਤਾ ਹੈ ਅਤੇ ਕਈ ਦਫ਼ਤਰਾਂ ਨੂੰ ਸੀਲ ਕੀਤਾ ਹੈ। ਭਾਰਤੀ ਵਿਦੇਸ਼ ਮੰਤਰਾਲੇ ਨੇ ਪਠਾਨਕੋਟ ਹਮਲੇ ਦੀ ਜਾਂਚ ਲਈ ਭਾਰਤ ਆਉਣ ਬਾਰੇ ਵਿਚਾਰ ਕਰ ਰਹੀ ਜਾਂਚ ਟੀਮ ਦੀ ਵੀ ਸਵਾਗਤ ਕੀਤਾ ਹੈ। ਪ੍ਰੈਸ ਕਾਨਫਰੰਸ ਦੌਰਾਨ ਵਿਕਾਸ ਸਰੂਪ ਨੇ ਕਿਹਾ ਕਿ ਜੈਸ਼ੇ ਮੁਹੰਮਦ ਦੇ ਮੁਖੀ ਮਸੂਦ ਅਜ਼ਹਰ ਦੀ ਹਿਰਾਸਤ ਬਾਰੇ ਉਨ੍ਹਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਬੁੱਧਵਾਰ ਸ਼ਾਮ ਪਾਕਿਸਤਾਨ ਮੀਡੀਆ ਵਿੱਚ ਖ਼ਬਰਾਂ ਸਨ ਕਿ ਮਸੂਦ ਅਜ਼ਹਰ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ, ਪਰ ਪਾਕਿਸਤਾਨ ਵਿਦੇਸ਼ ਮੰਤਰਾਲੇ ਮੁਤਾਬਕ ਉਨ੍ਹਾਂ ਨੂੰ ਵੀ ਜੈਸ਼ੇ ਮੁਹੰਮਦ ਦੇ ਮੁਖੀ ਮਸੂਦ ਅਜ਼ਹਰ ਦੀ ਹਿਰਾਸਤ ਬਾਰੇ ਨਹੀਂ ਪਤਾ। ਭਾਰਤ ਵੱਲੋਂ ਜੈਸ਼ੇ ਮੁਹੰਮਦ ਨੂੰ ਪਠਾਨਕੋਟ ਹਮਲੇ ਲਈ ਜ਼ਿੰਮੇਵਾਰ ਦੱਸਦਿਆਂ ਕਈ ਸਬੂਤ ਪਾਕਿਸਤਾਨ ਨੂੰ ਸੌਂਪੇ ਗਏ ਸਨ। ਮਸੂਦ ਅਜ਼ਹਰ ਉਹੀ ਅੱਤਵਾਦੀ ਹੈ ਜਿਸ ਨੂੰ ਕੰਧਾਰ ਪਲੇਨ ਹਾਈਜੈਕ ਵੇਲੇ ਸੰਗਠਨ ਨੇ ਭਾਰਤ ਤੋਂ ਛੁਡਵਾਇਆ ਸੀ। ਹਮ ਪਠਾਨਕੋਟ ਆਤੰਕਵਾਦੀ ਹਮਲੇ ਸੇ ਸੰਬੰਧਿਤ ਪਾਕਿਸਤਾਨ ਸਰਕਾਰ ਦੁਆਰਾ ਕੀ ਗਈ ਜਾਂਚ ਕੇ ਬਾਰੇ ਮੇ ਕੱਲ ਜਾਰੀ ਕੀਏ ਗਏ ਵਕਤਵਯ ਕਾ ਸਵਾਗਤ ਕਰਤੇ ਹੈ। ਇਸ ਵਕਤਵਯ ਕਾ ਆਸ਼ਯ ਯਹ ਹੈ ਕਿ ਪਠਾਨਕੋਟ ਘਟਨਾ ਸੇ ਜੁੜੇ ਆਤੰਕਵਾਦੀ ਤੱਤਵੋਂ ਕੇ ਵਿਰੁੱਧ ਕੀ ਜਾ ਰਹੀ ਜਾਂਚ ਮੇ ਮਹੱਤਵਪੂਰਨ ਪ੍ਰਗਤੀ ਹੋਈ ਹੈ। ਹਮਨੇ ਜੈਸ਼ੇ ਮੁਹੰਮਦ ਕੇ ਸਦਸਯੋਂ ਕੀ ਗ੍ਰਿਫ਼ਤਾਰੀ ਕਾ ਭੀ ਸੰਗਿਆਨ ਲਿਆ ਹੈ। ਜੈਸ਼ੇ ਮੁਹੰਮਦ ਪਰ ਕੀ ਗਈ ਕਾਰਵਾਈ ਇੱਕ ਮਹੱਤਵਪੂਰਨ ਏਵਮ ਸਕਾਰਾਤਮਕ ਪਹਿਲਾ ਕਦਮ ਹੈ। ਹਮਨੇ ਇਸ ਬਾਤ ਪਰ ਵੀ ਗੌਰ ਕੀਆ ਹੈ ਕਿ ਪਾਕਿਸਤਾਨ ਸਰਕਾਰ ਪਠਾਨਕੋਟ ਆਤੰਕਵਾਦੀ ਹਮਲੇ ਕੀ ਛਾਨਬੀਨ ਕੇ ਲੀਏ ਇੱਕ ਵਿਸ਼ੇਸ਼ ਜਾਂਚ ਦਲ ਭੇਜਨੇ ਪਰ ਵਿਚਾਰ ਕਰ ਰਹੀ ਹੈ। ਹਮ ਪਾਕਿਸਤਾਨੀ ਵਿਸ਼ੇਸ਼ ਜਾਂਚ ਦਲ ਕੀ ਭਾਰਤ ਯਾਤਰਾ ਕੀ ਪ੍ਰਤੀਕਸ਼ਾ ਕਰ ਰਹੇ ਹੈ ਤਥਾ ਇਸ ਹਮਲੇ ਕੇ ਅਪਰਾਧੀਓਂ ਕੋ ਸਜ਼ਾ ਦਿਲਵਾਨੇ ਕੇ ਲੀਏ ਹਮਾਰੀ ਜਾਂਚ ਏਜੰਸੀਆਂ ਸਭੀ ਆਵਸ਼ਕ ਸਹਿਯੋਗ ਪ੍ਰਦਾਨ ਕਰੇਗੀ। ਵਿਦੇਸ਼ ਸਚਿਵ ਨੇ ਆਪਣੇ ਪਾਕਿਸਤਾਨੀ ਸਮਕਕਸ਼ ਸੇ ਆਜ ਬਾਤ ਕੀ ਹੈ। ਵੇ ਆਪਣੀ ਵਾਰਤਾ ਕੋ ਬਹੁਤ ਨਿਕਟ ਭਵਿਸ਼ ਮੇ ਪੁਨਃ ਨਿਰਧਾਰਿਤ ਕਰਨੇ ਪਰ ਸਹਿਮਤ ਹੋਏ ਹੈ। ਆਡਿਵਨ ਕਾਰ ਪਾਲਿਸੀ ਦੇ ਖਿਲਾਫ਼ ਸੁਪਰੀਮ ਕੋਰਟ 'ਚ ਪਟੀਸ਼ਨ ਦਾਇਰ ਕਰਨ ਵਾਲੇ ਪਟੀਸ਼ਨਕਰਤਾ ਨੂੰ ਸੁਪਰੀਮ ਕੋਰਟ ਨੇ ਲਤਾੜ ਲਗਾਈ ਹੈ। ਪਟੀਸ਼ਨ ਨੂੰ ਪਬਲਿਸਿਟੀ ਸਟੰਟ ਦੱਸਦਿਆਂ ਅਦਾਲਤ ਨੇ ਖਰੀ ਖੋਟੀ ਸੁਣਾਈ। ਚੀਫ਼ ਜਸਟਿਸ ਟੀ ਐਸ ਠਾਕੁਰ ਨੇ ਕਿਹਾ ਕਿ ਲੋਕ ਪ੍ਰਦੂਸ਼ਣ ਕਰਕੇ ਮਰ ਰਹੇ ਹਨ ਅਤੇ ਤੁਸੀਂ ਇਸ ਸਕੀਮ ਨੂੰ ਚੁਣੌਤੀ ਦੇ ਰਹੇ ਹੋ। ਹਾਲਾਂਕਿ ਸੁਪਰੀਮ ਕੋਰਟ ਇਸ ਪਟੀਸ਼ਨ 'ਤੇ ਸੁਣਵਾਈ ਕਰਨ ਲਈ ਤਿਆਰ ਹੋ ਗਈ ਹੈ, ਪਰ ਕੋਰਟ ਨੇ ਜਲਦੀ ਸੁਣਵਾਈ ਦੀ ਮੰਗ ਨੂੰ ਨਕਾਰਦਿਆਂ ਪਟੀਸ਼ਨਕਰਤਾ 'ਤੇ ਹੀ ਕਈ ਸਵਾਲ ਖੜ੍ਹੇ ਕੀਤੇ। ਦਰਅਸਲ ਦਿੱਲੀ ਸਰਕਾਰ ਨੇ ਰਾਜਧਾਨੀ ਦੀਆਂ ਸੜਕਾਂ 'ਤੇ ਦੌੜਦੀਆਂ ਬੇਲਗਾਮ ਕਾਰਾਂ ਕਾਰਨ ਹੋ ਰਹੇ ਪ੍ਰਦੂਸ਼ਣ ਨੂੰ ਘੱਟ ਕਰਨ ਲਈ ਇਹ ਯੋਜਨਾ ਬਣਾਈ ਹੈ। ਇਸ ਮੁਤਾਬਕ ਇੱਕ ਦਿਨ ਔਡ ਨੰਬਰ ਅਤੇ ਦੂਜੇ ਦਿਨ ਈਵਨ ਨੰਬਰ ਵਾਲੀਆਂ ਗੱਡੀਆਂ ਚੱਲ ਸਕਦੀਆਂ ਹਨ। ਇਹ ਯੋਜਨਾ 15 ਜਨਵਰੀ ਤੱਕ ਲਾਗੂ ਰਹੇਗੀ। ਸ਼੍ਰੀਨਗਰ 'ਚ ਪੁਲਿਸ ਤੇ ਭੀੜ ਨੇ ਪੱਥਰਬਾਜ਼ੀ ਕੀਤੀ ਹੈ। ਹੰਗਾਮਾ ਇੱਕ ਲਾਪਤਾ ਨੌਜਵਾਨ ਦੀ ਲਾਸ਼ ਮਿਲਣ ਤੋਂ ਬਾਅਦ ਸ਼ੁਰੂ ਹੋਇਆ। ਪੀਰਬਾਗ ਮੁਹੱਲੇ 'ਚ ਰਹਿਣ ਵਾਲਾ ਬਸ਼ੀਰ ਮਲਿਕ 2 ਦਿਨਾਂ ਤੋਂ ਗਾਇਬ ਸੀ। ਅੱਜ ਸਵੇਰੇ ਉਸ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਲੋਕ ਪ੍ਰਦਰਸ਼ਨ ਕਰਨ ਲੱਗੇ। ਪੁਲਿਸ ਹੈੱਡਕੁਆਰਟਰ ਸਾਹਮਣੇ ਪ੍ਰਦਰਸ਼ਨ ਕਰ ਰਹੇ ਲੋਕ ਬੇਕਾਬੂ ਹੋ ਗਏ ਤੇ ਪੱਥਰਬਾਜ਼ੀ ਕਰਨ ਲੱਗੇ। ਗੁੱਸੇ 'ਚ ਆਏ ਲੋਕਾਂ ਨੇ ਸ਼ਹਿਰ 'ਚ ਕਈ ਸੜਕਾਂ ਜਾਮ ਕਰ ਦਿੱਤੀਆਂ। ਹਾਲਾਂਕਿ ਪੁਲਿਸ ਅਫਸਰਾਂ ਨੇ ਮਾਮਲੇ ਦੀ ਜਾਂਚ ਦਾ ਭਰੋਸਾ ਦਿੱਤਾ ਹੈ, ਪਰ ਲੋਕ ਇਸ ਕਦਰ ਭੜਕੇ ਹੋਏ ਹਨ ਕਿ ਕਿਸੇ ਦੀ ਗੱਲ ਸੁਣਨ ਲਈ ਤਿਆਰ ਨਹੀਂ ਹਨ।
इलाके च तनाव दा माहौल बनिया होया है। इंडोनेशिया की राजधानी जकार्ता च होए सीरियल बंब धमाके च 7 लोगों के मारे जाने की खबर आ रही है। रिपोर्टा मुताबक यह बंब धमाके यूएन दफ्तर एक कैफे और एक मॉल च होया है। पुलिस मुताबक 10 to 14 अतवादी इस हमले च शामिल हो सकते हैं। इंडोनेशिया पुलिस का दावा है कि जकार्ता हमले के पिछे ISIS का हाथ है। उत्थे सुरक्षा बलों ने हालातों पर काबू पा लिया है। उत्थे पुलिस ने लोगों को घरों च रहने की अपील भी की है। अमेरिका विच एक होर सिख नस्ली हमले का शिकार होया है। लॉस एंजलिस विच एक सिख ड्राइवर नू बुरी तरह कुटिया गया है। हमलावर ने उसनू अतवादी ते आतंकवादी बम तक कह दिता। यह घटना 2 महीने पहला दी है, पर पीड़ित दे परिवार ने बुधवार नू पुलिस कोल मामला दर्ज करवाया। मनुखी हकां बारे जथेबंदी सिख कोलिएशन इस केस की पैरवी कर रही है। जथेबंदी दे बुलारे ने दस्या कि पीड़ित बलविंदरजीत सिंह 17 साल तो बस ड्राइवर वजों काम कर रहे हैं। बलविंदर जी 6 नवंबर नू उस वेले नस्ली हिंसा का शिकार हुए जदों एक यात्री ने उन्हां ते हमला कर दिता। हमले दौरान बलविंदर दी अखां ते मुंह ते सट्टां लगियां। 2 महीने बाद भी उन्हां दी नज़र ठीक नहीं हुई। बलविंदर दे परिवार वाले 2 महीने बाद सामने आए हैं, क्योंकि उन्हां नू पता नहीं सी कि मामला किस तरह उठाउण। उन्हां ने सिख कोलिएशन कॉल पहुंच कीती जो इस केस की पैरवी कर रही है। अमेरिका दे अलबामा च एक बुजुर्ग भारती दे नाल होए कुटमार दे मामले नू अमेरिकी जज ने खारिज कर दिता है। 58 साल दे सुरेश भाई पटेल दे अद्धे शरीर ते उस वेले लकवा मार गया जदों एरिक पार्कर नां दे अफसर ने बीते साल फरवरी च उन्हां ते हमला कर दिता सी। इस तों पहलां वी इस मामले नू 2 वार गलत मुकदमा दस्या जा चुक्या है। अमेरिका च एक होर भारती दा गोली मार के कतल कर दिता गया है। कई साल तो अमेरिका च रह रहे गुजरात दे हर्ष सोमवार रात नू अपना स्टोर बंद कर रहे सन के तद ही उत्थों दी अणपछाते लोग हर्षत नू गोली मार के भज गए। जख्मी होए हर्षत नू हस्पताल ले जाया गया जिथे उन्हां दी मौत हो गई। हर्षत 21 साल पहला अमेरिका गए सन अते अमेरिका दे वर्जीनिया राज च अपने परिवार नाल रहिंदे सन अते अपना स्टोर चलाउंदे सन। हर्षत पटेल दे परिवार ने मांग की है कि भारत सरकार नू अमेरिका सरकार नाल गलबात करके गुजरातियों की सुरक्षा लई ठोस कदम चुकने चाहिए हैं। सीरिया ने अतवादी ग्रुप ISIS च शामिल होने की कोशिश कर रहे 4 भारतीय नौजवानों नू अपनी हिरासत च लै लिया है ते भारतीय अधिकारियों कोल उन्हां दे वेवरे मंगे हैं। भारत की 3 दिन की यात्रा से आए सीरिया के उप प्रधानमंत्री ने कहा कि 4 भारतीय नौजवान सीरिया च आए सन ते उन्हां नू दमिश्क च हिरासत च लिया गया है। हालांकि उन्होंने यह नहीं दस्या कि उन्हां नू कदों हिरासत च लिया गया सी। कैनेडा सरकार ने देश विच 10,000 तो वध रिफ्यूजियां दा स्वागत किया है। इस दे नाल ही कैनेडा सरकार फरवरी के अंत तक तकरीबन 25,000 रिफ्यूजियां नू देश लियाउण ते अपने टीचे नेड़े पहुंच गई है। कैनेडा सरकार सीरियन रिफ्यूजियां नू नवे घर मुहैया करवाउण लई पूरी मदद कर रही है। कैनेडा सरकार इस तों अलावा इन्हां दी मदद लई जॉर्डन, लेबनन अते तुर्की वर्गे देशां नाल भी गलबात कर रही है। इमीग्रेशन मामलों के मंत्री जॉन मैककुलम ने कहा है कि रिफ्यूजियां नू कैनेडा लियाउण लई लोग दिन रात काम कर रहे हैं। कैनेडियन अपने भाईचारे अते दिल दे दरवाजे खोल दिते हैं। खबरां दे इस बुलेटिन च फिलहाल इन्ना ही। इजाजत दिओ, धन्नवाद।